ਅਸਲਾਮ ਅਲੈਕੁਮ, ਕੀ ਹਾਲ ਚਾਲ ਹੈ ਪਬਲਿਕ? ਮੈਨੂੰ ਪਤਾ ਤੁਸੀਂ ਸਾਰੇ ਠੀਕ ਹੀ ਹੋਣੇ ਹੋ। ਅਤੇ ਅੱਜ ਤੁਹਾਡਾ ਭਰਾ ਨੇ ਦਰਾਜ਼ ਤੋਂ ਆਰਡਰ ਕਰਾਇਆ ਸੀ ਕੁਛ ਦਿਨ ਪਹਿਲੇ, ਤੂੰ ਪਾਰਸਲ ਮੈਨੂੰ ਅੱਜ ਰਿਸੀਵ ਹੋਇਆ ਅਤੇ ਮੈਂ ਕਿਹਾ ਕਿਉਂ ਨਾ ਇਨਬੋਕਸ ਕੀਤਾ ਜਾਏ, ਉਹਨੂੰ ਪਾਰਸਲ ਨੂੰ ਖੋਲਿਆ ਜਾਏ, ਕਿਉਂਕਿ ਕੁਛ ਲੋਕ ਕਹਿੰਦੇ ਨੇ ਕਿ ਦਰਾਜ਼ ਫੇਕ ਚੀਜ਼ਾਂ ਦਿੰਦਾ, ਦਰਾਜ਼ ਇੰਨੀ ਕਰਦਾ, ਦਰਾਜ਼ ਉਹ ਕਰਦਾ, ਦਰਾਜ਼ ਇਹ ਕਰ ਰਿਹਾ। ਲੇਕਿਨ ਯਾਰ ਮੈਂ ਤੇਰੇ ਸਾਹਮਣੇ ਖੋਲਾਂਗਾ, ਮੈਂ ਜਿੰਨੀ ਵਾਰੀ ਵੀ ਦਰਾਜ਼ ਤੋਂ ਚੀਜ਼ਾਂ ਮੰਗਵਾਈਆਂ ਨੇ ਅਤੇ ਮੇਰੀ ਹਰ ਚੀਜ਼ ਅਲਹਮਦੁਲਿਲਾ ਉਸ ਤਰ੍ਹਾਂ ਹੀ ਆਈ ਹੈ ਜਿਸ ਤਰ੍ਹਾਂ ਕਿ ਮੈਨੂੰ ਫੋਟੋ 'ਤੇ ਸ਼ੋਅ ਹੋਈ ਹੈ। ਕੋਈ ਫਰਾਡ ਨਹੀਂ ਮੇਰੇ ਤੋਂ ਨਾਲ ਹਜੇ ਤੱਕ ਰਿਹਾ। ਪਬਲਿਕ ਪਤਾ ਨਹੀਂ ਕਿਉਂ ਆਉਂਦੀ ਹੈ ਕਿ ਦਰਾਜ਼ ਫਰਾਡ ਕਰ ਰਿਹਾ, ਦਰਾਜ਼ ਇਹ ਕਰ ਰਿਹਾ, ਦਰਾਜ਼ ਉਹ ਕਰ ਰਿਹਾ। ਲੇਕਿਨ ਯਾਰ ਮੈਨੂੰ ਨਹੀਂ ਕੁਛ ਵੀ ਦਰਾਜ਼ 'ਤੇ ਨਜ਼ਰ ਆਇਆ ਇਸ ਤਰ੍ਹਾਂ ਦੀ ਕੋਈ ਵੀ ਚੀਜ਼, ਮੈਨੂੰ ਨਹੀਂ ਲੱਗਦਾ ਕਿ ਦਰਾਜ਼ ਫਰਾਡ ਕਰਦਾ। ਮੈਂ ਨਾ ਤੁਹਾਡੇ ਸਾਹਮਣੇ ਆ, ਦੇਖੋ ਨਾ, ਮੈਂ ਅੱਜ ਪਾਰਸਲ ਮੰਗਵਾਇਆ ਤੁਸੀਂ ਦਰਾਜ਼ ਤੋਂ, ਇਹਦੇ 'ਚ ਨਾ ਉਹ ਥਰਮਾਸ ਗਲਾਸ ਟਾਈਪ, ਮੈਂ ਆਖਿਆ ਯਾਰ ਖੋਲ ਲਿਆ, ਨਾਲੇ ਪਬਲਿਕ ਨੂੰ ਖਾਂਦੇ ਹਾਂ ਕਿ ਕੀ ਮਿਲਿਆ। ਚਲੋ ਬਾਈ ਓਪਨਿੰਗ ਕਰਨੇ ਅੱਜ, ਸਾਡਾ ਪਾਰਸਲ ਇਹਨੂੰ ਖੋਲਿਆ ਜਾ। ਦੇਖੋ ਨਾ ਜਿਸ ਤਰ੍ਹਾਂ ਮੈਂ ਆਰਡਰ ਕੀਤਾ ਸੀ ਉਹ ਚੀਜ਼ ਹੈ ਬਿਲਕੁਲ, ਮੈਨੂੰ ਉਹ ਲੱਗਣ ਡਿਆ ਕੈਂਚੀ ਫੜ ਲਈ ਜਾਏ ਖੋਲਿਆ ਜਾਏ। ਤੁਹਾਡਾ ਭਰਾ ਦੇ ਵੇਖੋ ਯਾਰ, ਦੇਖੋ ਨਾ ਜਿਹੜੀ ਚੀਜ਼ ਮੰਗਵਾਈ ਹੈ ਉਹ ਚੀਜ਼ ਆਈ ਹੈ, ਜੇ ਵੀਡੀਓ ਦਾ ਮਜ਼ਾ ਆਇਆ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਅੱਲਾ ਹਾਫਿਜ਼।